वाहिगुरु जी का खालसा श्री वाहिगुरु जी की फतेह। हाँ जी मैं हरकीत कौर अपने चैनल पर स्वागत है जी। असं सारे ठीक ठाक हाँ जी वाहिगुरु जी की कृपा नाल। तुसीं भी सारी मेरे भैणां सारे मेरे वीर ठीक ठाक होवोंगे। अज तरीक हैगा जी 8 ते जिहड़ा मॉर्निंग दा टाइम है 9 को दा टाइम हैगा ते अपने गुरद्वारा साहिब पऊगा अखंड पाठ साहिब जी दे भोग। तुहानूं पता ही है श्री गुरु गोबिंद सिंह दे जन्म दिहाड़े ते जी किसी प्रगास होया कि भोग पै गए साढ़े अज भोग पऊगा ते फिर अपने पिंड आऊ पिंड 4 पिंडां दी हद च गुरु घर बाहरला गुरु घर थोड़े नाल कई बार वीडियो भी सांझी करी है ते उदू बाद पेका पिंड राजीए पिछले पहर उत्थे जाऊगा अपने पिंड नगर कीर्तन 2 बजे आऊ ते उदू पहला अखंड पाठ साहिब जी दे भोग पैणगे। लंगर च बनया होयागा जी सरों दा साग पनीर छोले ते जलेबियां ते सरदार जी ते भापा जी तड़के सेवा करदे ने बीबी भी सेवा करदी उत्थे असीं भी जाने जिन्ना भी साथों सेवा होई भोग तो पहला सेवा करांगे ने बाद च सेवा करांगे ने नगर कीर्तन आनंद माणांगे। चलो जी आपां मिलदे आं तुहानूं बाद च विच। Thank you.
शिशु मसीह है, गुरु पावन अंग रखना रहे, तो अल्लाह रहा,
ਸਤਿਕਾਰ ਤੇ ਸਨਮਾਨ ਗੁਰੂ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ ਵਟਪਾਗੇ ਹੋ ਸਤਿਗੁਰ ਜੀ ਦੀ ਪਾਵਨ ਕਿਰਪਾ ਰਹਿਮਤ ਸਦਕਾ ਸ੍ਰੀਮਾਨ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਜਿਨ੍ਹਾਂ ਦੀ ਮਿਹਰ ਦਾ ਸਦਕਾ ਸਾਹਿਬ ਕਮਾਲ ਮਰਦ ਅਗੰਬੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਆਗਮਨ ਖੁੱਬ ਦੀਆਂ ਆਪ ਸਰਬ ਸੰਗਤਾਂ ਨੂੰ ਮੌਜੂਦਾ ਮੁਖੀ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਕਰਮ ਸਿੰਘ ਜੀ ਔਰ ਬਾਬਾ ਜਗਰੂਪ ਸਿੰਘ ਜੀ ਸਮੁੱਚੇ ਸੰਤ ਸੇਵਕ ਜਥੇ ਵੱਲੋਂ ਲੱਖ ਲੱਖ ਵਧਾਈਆਂ ਹੋਣਗੀਆਂ। ਸਵਾਗਤ ਕਰ ਸਕਣ ਵਾਸਤੇ ਗੁਰੂ ਜੀ ਲੰਗਰ ਪ੍ਰਸ਼ਾਦ ਦੇ ਚਾਹ ਪਾਣੀ ਦੇ ਲੰਗਰ ਤਿਆਰ ਕੀਤੇ ਗਏ ਸਾਡੇ ਜੀ ਕਿਰਪਾਲਤਾ ਕਰਨੀ ਔਰ ਮੇਰੇ ਵਿਦਿਆ ਦਾਸੇ ਗਿਆਨੀ ਕਲਿਆਣ ਸਿੰਘ ਜੀ ਉਹ ਵੀ ਲੰਗਰ ਪ੍ਰਸ਼ਾਦ ਦੇ ਵਿੱਚ ਹਾਜ਼ਰੀ ਹੋਣ ਵਾਸਤੇ ਪਹੁੰਚੇ ਨੇ ਉਹਨਾਂ ਦਾ ਵੀ ਪੰਜ ਤੇ ਮਾਸ ਕਰਤਾ ਜੀਓ ਆਇਆ ਕਹਿੰਦਾ ਔਰ ਸਰਕਾਰ ਜੀ ਜਥੇਦਾਰ ਭਾਈ ਸੰਤੋਖ ਸਿੰਘ ਜੀ ਬੇਨਤੀ ਆ ਕਿ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ ਮਹਾਂਪੁਰਸ਼ਾਂ ਤੋਂ ਬਣਦਾ ਮਾਨ ਸਤਿਕਾਰ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਾਂ। ਉਸ ਤੋਂ ਬਾਅਦ ਆਪਾਂ ਅੱਗੇ ਚਾਲੇ ਪਾਵਾਂਗੇ ਤੋ ਗਤਕਾ ਗਰੁੱਪ ਦੇ ਸਮੁੱਚੇ ਸਿੰਘਾਂ ਦਾ ਸਨਮਾਨ ਕੀਤਾ ਜਾਣਾ ਮਹਾਂਪੁਰਸ਼ਾਂ ਵੱਲੋਂ ਉਹ ਵੀ ਭਾਈ ਆਪਦਾ ਬਣਦਾ ਮਾਨ ਸਨਮਾਨ ਪ੍ਰਾਪਤ ਕਰਨ ਦੀ ਕਿਰਪਾਲਤਾ ਕਰੋ। ਆਓ ਜੀ ਜਥੇਦਾਰ ਸੰਤੋਖ ਸਿੰਘ ਜੀ ਨੂੰ ਮਹਾਂਪੁਰਸ਼ ਸਰਪੰਚ ਦੇ ਦਾਤ ਦੇ ਕੇ ਨਵਾਜ਼ ਰਹੇ ਨੇ। ਬੋਲੇ ਸੋ ਨਿਹਾਲ ਗਿਆਨੀ ਕਰਨੈਲ ਸਿੰਘ ਜੀ ਮੇਰੇ ਵਿਦਿਆ ਦਾਤੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਸੋ ਪਹੁੰਚੀਆਂ ਸਮੁੱਚੀਆਂ ਸੰਗਤਾਂ ਦਾ ਦਾਸ ਦੇ ਵੱਲੋਂ ਸੰਤ ਸੇਵਕ ਜਥੇ ਵੱਲੋਂ ਹਾਂਜੀ ਪਹੁੰਚਣ ਦੀ ਕਿਰਪਾਲਤਾ ਕਰੋ ਜੀ ਗਤਕਾ ਵਾਲੇ ਸਾਰੇ ਸੇਵਕ। ਆਏ ਤਾਂ ਬਹੁਤ ਟਾਈਮ ਨੇ ਜਿਹੜਾ ਟਾਈਮ ਆ ਹੁਣ ਸੇ ਵੱਜ ਗਏ ਧਾਰਾਂ ਵੀ ਚੋਲੀਆਂ ਮੱਝਾਂ ਵੀ ਅੰਦਰ ਬੰਨ ਦਿੱਤੀਆਂ ਸਰਦਾਰ ਜੀ ਦੁੱਧ ਵੀ ਪਾਉਣ ਵਗ ਗਏ ਸਾਰਾ ਹੈ ਨਾ ਸਾਂਭ ਸੰਭਈਆ ਗੁਰਦੁਆਰੇ ਉਹ ਕਿਰਾਏ ਦੀ ਅਸੀਂ ਤਾਂ ਨਗਰ ਕੀਰਤਨ ਤੋਂ ਬਾਅਦ ਦੇ ਵਿੱਚ ਆ ਗਏ ਸੀਗੇ ਪ੍ਰਸ਼ਾਦਾ ਪਾਣੀ ਛਕ ਲਿਆ ਸੀਗਾ ਜਿਹੋ ਜਿਹੀ ਵੀ ਜ਼ਰੂਰਤ ਸੀਗੀ ਅਤੇ ਬੀਬੀ ਗਈ ਹੈਗੀ ਰਾਜ ਜੀ ਨਗਰ ਕੀਰਤਨ ਨਾਲ ਵਗ ਗਏ ਅਤੇ ਹੁਣ ਮੈਂ ਧਾਰਾਂ ਕੱਢ ਲਈਆਂ ਅਤੇ ਹੁਣ ਮੈਂ ਨਾ ਰੋਟੀ ਬਣਾਉਣੀ ਹੈਗੀ ਅਤੇ ਆਉਂਦੇ ਨੂੰ ਬਸ ਭੱਜਣ ਠੀਕ ਕੰਮਾਂ ਦੀ ਹੋ ਗਈ ਅਤੇ ਵੀਡੀਓ ਦਾ ਐਂਡ ਵੀ ਨਹੀਂ ਹੋਇਆ ਮੈਂ ਸੋਚਿਆ ਵੀ ਹੈ ਨਾ ਐਂਡ ਕਰਦਾ ਕੱਲ੍ਹ ਵਾਲੀ ਵੀਡੀਓ 'ਚ ਕੁਛ ਪਰਸੋਂ ਆਵਣੀ ਵਾਲੀ ਵੀਡੀਓ 'ਚ ਸਵਾਗਤ ਹੋਇਆ ਨਾ ਐਂਡ ਹੋਇਆ ਮੈਂ ਸਾਰਾ ਦਿਨ ਡੀਕੀ ਗਈ ਉਹਨਾਂ ਨੂੰ ਅਤੇ ਉਹ ਲੇਟ ਹੋ ਗਏ ਹੈ ਨਾ ਹੁਣ ਪਤਾ ਹੀ ਹੈ ਧੁੰਦਾ ਧਾਰੀ ਜੇ ਆਉਂਦੀ ਆ ਟਾਈਮ ਬਹੁਤ ਧੁੰਦ ਸੀ ਅੱਜ ਅਤੇ 2 ਕੁ ਵਜੇ ਤੋਂ ਬਾਅਦ ਤਾਂ ਰੱਬ ਨੇ ਥੋੜ੍ਹਾ ਬਹੁਤਾ ਦਿਨ ਜਿਹਾ ਚੜ੍ਹਾ ਦਿੱਤਾ ਸੀਗਾ ਧੁੱਪ ਜੀ ਸੂਰਜ ਜੀ ਚਲਹੋਰ ਜੀ ਅਤੇ ਹੁਣ ਫਿਰ ਹਨੇਰਾ ਪਾਇਆ ਗਿਆ ਦੇਖੋ ਧੁੰਦ ਡਿੱਗਣ ਲੱਗ ਗਿਆ ਤਾਂ ਇੰਨੀ ਧੁੰਦ ਉੱਥੇ ਨਾ ਇੰਨੀ ਠੰਡ ਲੱਗਦੀ ਸੀ ਬੈਠਿਆਂ ਨੂੰ ਅਤੇ ਬਹੁਤ ਜਾ ਰਹੇ ਹੈ ਨਾ ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਦਾ ਐਂਡ ਜੇ ਚੈਨਲ 'ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਕਰਿਓ
ਤੇ ਸਾਡੇ ਪਿੰਡ ਦੀਆਂ ਰੌਣਕਾਂ ਤੁਹਾਨੂੰ ਕਿਵੇਂ ਲੱਗੀਆਂ ਕਮੈਂਟਾਂ ਵਿੱਚ ਦੱਸਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।